ਅਸੀਂ ਲੱਗੇ ਵੋਟਾਂ ਦੇ ਵਿੱਚ ਲਾਈਨਾਂ ਦੇਖੋ ਪਿੱਛੇ ਤੱਕ ਕਿੰਨੇ ਦੂਰ ਦੂਰ ਤੱਕ ਲੱਗੀਆਂ ਹੋਈਆਂ ਅਸੀਂ ਲੱਗੇ ਵੋਟਾਂ ਪਾਉਣ ਅੱਜ ਸਰਪੰਚ ਸਾਹਿਬ ਹਾਂਜੀ ਵੋਟਾਂ ਕਿੱਧਰ ਪਾਉਣੀਆਂ ਫਿਰ ਜਿਵੇਂ ਤੁਸੀਂ ਕਹੋਗੇ ਚਾਰ ਝਾੜ ਨੂੰ ਪਾ ਦੇ ਫਿਰ ਠੀਕ ਹੈ ਉਹ ਝਾੜ ਨੂੰ ਪਾਈ ਵੋਟ ਫਿਰ ਮੈਂ ਫਿਰ ਹੁਣ ਤਾਂ ਪਾਉਣੀ ਕਿਹਨੂੰ ਹੈ ਸਹੀ ਦੱਸ अपनी फिर भी दस एक ऊंची तक बोल के जा किनू पानी वोट वोट की नहीं पानी लड़के झाड़ू नहीं पानी वोट फ्री भेजे मैं पैसे लेके अज मैं पता लगा तुम वोट तो कांग्रेस को पा के आए चले मैंने पता लंबड़ा छिंदवा आम झाड़ू वोट पाई जिथे मर्जी कुछ जिथे मर्जी चढ़ा लो बंदा जिथे मर्जी चढ़ाओ आम झाड़ूआ चले मैंने लंबड़ा पता बड़ी का सैंस देखो चेक करो बड़ी का सैंस झाड़ू वाला क्या सवाल क्या सवाल दो बच्चा मैं कह नेहरू मर गया प्रधानमंत्री कौन बने ਨਹਿਰੂ ਤੋਂ ਬਾਅਦ ਹਾਂ ਨਹਿਰੂ ਤੋਂ ਬਾਅਦ ਤੂੰ ਹੀ ਬਣਿਆ ਹੋਣਾ ਹੋਰ ਕਿਹੜਾ ਬਣਿਆ ਮੈਂ ਨਹੀਂ ਬੜੀ ਕੰਨੇ ਬਣਾ ਦਿੰਦੇ ਆ ਆਖੋ ਮਾਠੇ ਦੀ ਬੈਠੇ ਆ ਜਿਵੇਂ ਬੈਠਾ ਉਹ ਮੇਰੇ ਗਿਆ ਜੀ ਬਸ ਲੈ ਮਾਣਾ ਨਾਲ ਮੌੜ ਦਾ ਮੁੰਡਾ ਬਣਿਆ ਬੜੀ ਕਸ ਹੈ ਨਹਿਰੂ ਤੋਂ ਬਾਅਦ ਪ੍ਰਧਾਨ ਮੰਤਰੀ ਕੌਣ ਬਣਿਆ ਦਾ ਹਾਂ ਬਾਈ ਤੂੰ ਹੀ ਦੱਸ ਕਿਸੇ ਨੂੰ ਨਹੀਂ ਪਤਾ ਹੈਗਾ ਨਹੀਂ ਪਹਿਲਾਂ ਮਾਠੇ ਦੀ ਅਸੇ अकाली बैठे गौना कटाई खानी तू कोई कुछ नहीं कहता चेक दस मिनट तू आप दस दे उन्होंने पता है दस दे भाई हूं तुम दस दे ना तू दस फिर लालवा शास्त्री प्रधानमंत्री बनया उस तो बाद अगे फिर अगे पता आग्या पे कार की तभी चलाए वो पंथ भगवान गुरु माने बस रब दा जपो बस बस प्रधानमंत्री साहब को बने ना बन जाने बस ऐसी इथी पिंड च रहना रब दा चले मिट च संत कदास सी बाबा जी भरवा जा इस बंदे ने सब तो वध सेवा कीती है अपने घर तो चाह बना बना के लिया के ते आप बलंटे नु बुलाउंदा रहा सब तो वध सपोर्ट इस बंदे दी रही देखो भाई अपना मैं अच्छ वोटों के दौरान एक चीज़ ज़्यादा देखी है भी जिनी भी साड़ी जंग है इसकी जिन्हें मुंडे सामने ला लो भी तुम 30 साल तो उम्र तो उपर है वो सारे आप नड़ते जो 30 तो उपर सारा 35 40 50 तो उपर ला लो सारे दूजे पार्टी बैठे मैं देखे पर जिनी भी जवान मुंडे थे सारे वो सारे आप नूं सपोर्ट कर रहे इतने मेरे पिंड अपने पिंड की गल कर रहा मैं जिन्हें भी आप मुंडे सारे जिन्हें भी सारे जंग मुंडे खड़े इधर वो पाले पैसे सारे जो हम थोड़ा दूजी पार्टी तो उधर दूर है वो पार्टी दूजे जो पोलिंग बूथ लगे हुए थोड़ा दूर है इतों पर वह जिन्हें भी देखे 50 साल तो उपर है वो सारे दूजी पार्टी में लगे पर जिन्हें भी आह जवान मुंडे सारे आप वोटा पाई इन्हें इतने मेरे पिंड आप का ज़्यादा जोर है इतने मैं ज़्यादा देखा झाड़ू वाला बंदा रल गया होना अकाली च रल गया वोटा पा गया समर्थन देता इधर है खिंच ली जी हाँ जी हाँ जी खिंच रहे जी साहब खिंच रहे जी वैसे एक रहा कोई ऐसा ईर्ष्या जी
ਮੈਂ ਇੱਕ ਰਿਹਾ ਨਾ ਇੱਕ ਜ਼ਿਆਦਾ ਈਰਖਾ ਜਿਹੀ ਰੱਖੀ ਲੋਕ ਸਾਰੇ ਮਿਲ ਕੇ ਜੇ ਰਹੇ ਸਾਰੇ ਜਿੱਦਾਂ ਵੀ ਆਪ ਵਾਲੇ ਉੱਧਰ ਜਾ ਇੱਦਾਂ ਕਿਸੇ ਨੇ ਈਰਖੇ ਜਾਂ ਨਹੀਂ ਕਰੀ ਹੈਗੀ ਜਿੱਧਰ ਜਿੱਦਾਂ ਜਾ ਵੀ ਜਾਈ ਜਾਵੇ ਨਹੀਂ ਬਸ 200 ਇੱਥੇ ਮਿਲੂਗੀ ਹਾਂ ਇਸੇ ਆ ਜੇ ਪੰਜਾਬ 'ਚ ਆ ਗਿਆ ਨਾ ਹਾਂ ਜਿਹੜੇ ਬਜ਼ੁਰਗ ਬੁੜੇ ਬਜ਼ੁਰਗ ਆ ਵੋਟਾਂ ਪਾਉਂਦੇ ਆਮ ਝਾੜੋ ਨਹੀਂ ਹੁਣ ਤੇਰੇ ਪਿੰਡ ਦੇ ਤਾਂ ਕਹਿੰਦਾ ਵੋਟ ਉਹ ਕਾਂਗਰਸ ਨੂੰ ਪਾ ਗਿਆ ਤੂੰ ਨਹੀਂ ਮੈਂ ਨਹੀਂ ਕਾਂਗਰਸ ਪਹਿਲੀ ਵੋਟਰ ਮੇਰੀ ਕਿਹਨੂੰ ਪਾ ਗਈ ਪਾਈ ਆ ਝਾੜੂ ਵਾਲੇ ਪਾਈ ਬਟਨ ਦਿਖਾਇਆ ਤਕੜੀ ਗਲਤ ਦੱਬ ਗਿਆ ਤੂੰ ਦੱਬ ਗਏ ਜਿਹੜਾ ਪੁਲਿਸ ਅਫਸਰ ਆ ਨਾ ਦੱਸਿਆ ਛੋਟਾ ਬੜਾ ਤਾਂ ਦੱਬਿਆ ਬਟਨ ਦੱਬਿਆ ਮਸ਼ੀਨ ਦਾ ਮਸ਼ੀਨ ਕਿੱਦਾਂ ਬੋਲੀ ਬੰਦੇ ਪਾਕਿਸਤਾਨ ਭੇਜਣੇ ਆ ਨਹੀਂ ਪਾਕਿਸਤਾਨ ਪਤਾ ਮਲੇਸ਼ੀਆ ਜਿਹੜਾ ਭੁੱਕੀ ਲਿਆਉਂਦਾ ਮੈਂ ਭੁੱਕੀ ਲਿਆਉਣੀ ਮੈਂ ਜੱਟ ਦਾ ਬੰਦਾ ਲਿਵ ਚੁਣਾ ਛਪੰਜਾ ਮੜਕਾ ਪਤਾ ਚੰਡੀਗੜ੍ਹ ਮੜਕਾ ਚੌਂਕ ਹੁਣ ਤੂੰ ਏਜੰਟ ਕਿਹੜੀ ਚੀਜ਼ ਦਾ ਬਣਨਾ ਮੈਂ ਏਜੰਟ ਬਣਦਾ ਚਲੋ ਪੜ੍ਹੇ ਲਿਖੇ ਬੰਦੇ ਨੂੰ ਖਬਰਾਂ ਦੇ ਮੈਂ ਚੌਥੀ ਜਮਾਤ ਦਾ ਸਰਟੀਫਿਕੇਟ ਪੇਸ਼ ਕਰੂੰ ਕਚਹਿਰੀ 'ਚ ਅੱਛਾ ਆਮ ਝਾੜੂ ਵਾਲਾ ਅੱਛਾ ਮੈਨੂੰ ਸਾਰਾ ਪਤਾ ਸੀ ਏ ਡੀ ਰਿਪੋਰਟ ਆਮ ਮੈਂ ਕਰਦਾ ਨਹੀਂ ਰੱਬ ਦਾ ਹੁਣ ਜਪਦਾ ਸੰਤ ਕਲਾਸ ਸਿੰਘ ਬਾਬਾ ਜੀ ਪਤਾ ਰਵੀ ਲੁਮਣਾ ਆਇਆ ਤਾਂ ਪਾਰਟੀ ਜਿਹੜੀ ਤਾਂ ਦਾਰੂ ਪੀਤੀ ਅੱਜ ਇਹ ਪਾਰਟੀ ਦੂਜੀ ਪਾਰਟੀ 'ਤੇ ਪੀ ਕੇ ਆਇਆ ਕਿਸੇ ਪੀਤੀ ਹਾਂ ਕਪੜੇ ਪੈਸੇ ਪੱਲੇ ਖਰਚੇ ਨਹੀਂ ਨਹੀਂ ਆਪ ਮੈਨੂੰ ਤਾਂ ਐਂ ਪਤਾ ਲੱਗਿਆ ਤਾਂ ਦੂਜੀ ਪਾਰਟੀ ਦਾਰੂ ਪੀ ਲਈ ਅਤੇ ਵੋਟ ਆਪ ਨੂੰ ਪਾਤੀ ਤਾਂ ਫਿਰ ਗਲਤ ਗੱਲ ਕਰੀ ਹੈ ਉਹ ਪਤਾ ਆਮ ਦਾਰੂ ਜੀ ਮਰਜ਼ੀ ਪੀਲੋ ਉਹ ਕਹਿੰਦੇ ਸੀ ਦੁੱਲਾ ਸਾਹਿਬ ਤੁਹਾਡੇ ਪਿੰਡ 'ਚ ਕਿਹੜੇ ਪਾਰਟੀ ਨੂੰ ਜ਼ਿਆਦਾ ਵੋਟਾਂ ਪਈਆਂ ਆਮ ਝਾੜੂ ਵਾਲ ਨਾ ਨਾ ਐਂ ਨਾ ਕਹੋ ਤੁਸੀਂ ਆਪ ਤਾਂ ਲੋਕ ਤਾਂ ਹੁਣ ਅੰਦਰ ਜਾ ਕੇ ਵੱਢਣਾ ਗਲਤ ਦੱਬੀ ਜਾਂਦੇ ਆ ਨਹੀਂ ਆਮ ਦਾ 70% ਵੋਟ 70% ਕਿਹਨੂੰ ਪੈ ਗਈ ਆਮ ਝਾੜੂ ਵਾਲ ਅੱਛਾ ਰੜਕੇ ਨੂੰ ਨਹੀਂ ਪਈ ਹੈਗੀ ਝਾੜੂ ਵਾਲਾ ਨਾ ਰੜਕੇ ਨੂੰ ਨਹੀਂ ਪਾਈ ਹੈਗੀ ਵੋਟ ਰੜਕਾ ਪਤਾ ਪੁਰਾਣੇ ਜਮਾਨੇ ਰੜਕਾ ਝਾੜੂ ਅੰਗਰੇਜ਼ੀ ਬੋਲਣੀ ਠੀਕ ਹੈ ਸਰ ਅਗਰ ਰੜਕਾ ਹੈ ਝਾੜੂ ਵਾਲਾ ਅੱਛਾ ਝਾੜੂ ਵਾਲਾ ਬਟਨ ਦਬਾ ਦੇ ਠੀਕ ਹੈ ਸਰ ਜਿੱਦਾਂ ਹੁਣ ਦਿੱਲੀ 'ਚ ਫੇਰਦਾ ਦਿੱਲੀ 'ਚ ਫੇਰਦਾ ਨਾ ਹਾਂ ਤਿੰਨ ਟਿਕ ਫੁੱਲਦਾ ਤਿੰਨ ਸੀਟਾਂ ਮਿਲੀਆਂ ਪਿੱਛੇ ਕਾਲੀ ਪਿੱਛੇ ਕਾਂਸੀ ਝਾੜੂ ਫੇਰਦਾ ਪੰਜਾਬ ਝਾੜੂ ਪੰਜਾਬ ਝਾੜੂ ਠੀਕ ਵੈਰੀ ਗੁੱਡ ਨੈਕਸਟ ਪਾਸਾ